Hello students, this is Parveen. In this video, I am going to tell you how to prepare cue card in only 1 minute. Let's get started. For example, ਸਾਡੇ ਕੋਲ cue card ਆ. Describe a famous person that you are interested in. ਇਸ ਤੋਂ ਬਾਅਦ ਉਹਦੇ cues ਦੇਖੋ. Who, how you know, why do you like him or her. ਜਦੋਂ ਐਗਜ਼ਾਮੀਨਰ ਨੇ ਸਟੇਟਮੈਂਟ ਦੇਤੀ ਸਭ ਤੋਂ ਪਹਿਲਾਂ ਆਪਾਂ ਉਹਦਾ ਸਪਾਈਡਰ ਡਾਇਗਰਾਮ ਬਣਾਉਣਾ ਤਾਂ ਕਿ ਆਪਾਂ ਆਸਾਨੀ ਨਾਲ ਇਹਨੂੰ ਐਕਸਪੈਂਡ ਕਰ ਸਕੀਏ, ਐਲੈਬੋਰੇਟ ਕਰ ਸਕੀਏ। ਸਭ ਤੋਂ ਪਹਿਲਾਂ ਆਪਾਂ ਨੂੰ ਸਪਾਈਡਰ ਡਾਇਗਰਾਮ ਦੇ ਵਿੱਚ ਲਿਖ ਲਾਂਗੇ ਫੇਮਸ ਪਰਸਨ, ਤਾਂ ਇਹਦੇ ਸਬ ਪੁਆਇੰਟਸ ਕੀ ਲਿਖਾਂਗੇ? ਕੁਐਸਚਨਸ ਹੂ, ਹਾਊ ਯੂ ਨੋ, ਵਾਈ ਡੂ ਯੂ ਲਾਈਕ ਹਿਮ ਔਰ ਹਰ। ਜਦੋਂ ਸਟੇਟਮੈਂਟ ਮਿਲ ਗਈ ਸਭ ਤੋਂ ਪਹਿਲਾਂ ਆਪਾਂ ਜਰਨਲ ਲਾਈਨ ਜਾਂ ਬੈਕਗਰਾਊਂਡ ਸੈਂਟੈਂਸ ਬਣਾਉਂਦੇ ਹੁੰਦੇ ਆ। ਇਸ ਦਾ ਕੀ ਬਣ ਸਕਦਾ ਕਿ ਯੈਸ ਮੈਂ ਕਾਫੀ ਫੇਮਸ ਪਰਸਨ ਨੂੰ ਜਾਣਦਾ, ਜਿਨ੍ਹਾਂ ਨੂੰ ਮੈਂ ਮਿਲਣਾ ਚਾਹੁੰਦਾ, ਉਹਨਾਂ ਨੂੰ ਮਿਲਣਾ ਮੇਰਾ ਇੱਕ ਡ੍ਰੀਮ ਆ। ਤੇ ਸਭ ਤੋਂ ਪਹਿਲਾਂ ਕੁਐਸਚਨ ਕੀ ਆ? ਹੂ। ਸਭ ਤੋਂ ਪਹਿਲਾਂ ਬੈਕਗਰਾਊਂਡ ਸੈਂਟੈਂਸ ਬਣ ਗਿਆ ਕਿ ਆਪਾਂ ਕੀ ਬਣਾਇਆ ਕਿ ਹਾਂਜੀ ਮੈਂ ਬਹੁਤ ਸਾਰੇ ਫੇਮਸ ਪਰਸਨ ਨੂੰ ਜਾਣਦਾ, ਜਿਨ੍ਹਾਂ ਨੂੰ ਮੈਂ ਮਿਲਣਾ ਚਾਹੁੰਦਾ, ਤੇ ਜਿਹੜੇ ਕਈ ਉਹਨਾਂ ਦੇ ਵਿੱਚੋਂ ਕੀ ਆ ਉਹਨਾਂ ਨੂੰ ਮਿਲਣਾ ਮੇਰਾ ਡ੍ਰੀਮ ਆ। ਸਭ ਤੋਂ ਪਹਿਲਾਂ ਕੁਐਸਚਨ ਆ ਗਿਆ ਹੂ, ਬੈਕਗਰਾਊਂਡ ਸੈਂਟੈਂਸ ਰੈਡੀ ਹੋ ਗਿਆ। ਫਰਸਟ ਕੁਐਸਚਨ ਦਾ ਆਨਸਰ ਦੇਵਾਂਗੇ। ਫਰਸਟ ਕੁਐਸਚਨ ਕੀ ਆ? ਹੂ, ਕਿ ਕੌਣ ਆ? ਮਿਸਟਰ ਬੀਨ, ਜੋ ਕਿ ਇੱਕ ਬੈਸਟ ਕਮੇਡੀਅਨ ਆ। ਫਰਸਟ ਕੁਐਸਚਨ ਹੋ ਗਿਆ। ਸੈਕੰਡ ਕੁਐਸਚਨ ਹਾਊ ਯੂ ਨੋ, ਕਿ ਤੁਸੀਂ ਕਿੱਦਾਂ ਜਾਣਦੇ ਹੋ। ਫੋਰ ਐਗਜ਼ਾਮਪਲ ਆਪਾਂ ਬੋਲ ਸਕਦੇ ਕਿ ਮੈਨੂੰ ਮੇਰੇ ਫਰੈਂਡਸ ਤੋਂ ਪਤਾ ਲੱਗਿਆ, ਕਿ ਆਪਾਂ ਇਹਦੇ ਵਿੱਚ ਐਗਜ਼ਾਮਪਲ ਦੇ ਸਕਦੇ ਹਾਂ ਹੌਲੀਡੇ ਸੀਗਾ, ਅਸੀਂ ਮਿਲੇ ਹੈ ਨਾ, ਤਾਂ ਇਸ ਤੋਂ ਬਾਅਦ ਕੀ ਹੋਇਆ ਕਿ ਉਹ ਇੱਕ ਸ਼ੋਅ ਦੇਖ ਰਿਹਾ ਸੀ, ਕਮੇਡੀ ਸ਼ੋਅ, ਜੋ ਕਿ ਮਿਸਟਰ ਬੀਨ ਦਾ ਸੀ। ਉਸਨੇ ਮੈਨੂੰ ਸੁਜੈਸਟ ਕੀਤਾ ਕਿ ਤੈਨੂੰ ਵੀ ਇਹ ਸ਼ੋਅ ਆ ਜਿਹੜਾ ਦੇਖਣਾ ਚਾਹੀਦਾ। ਤਾਂ ਕੀ ਤੋਂ ਪਤਾ ਚੱਲਿਆ? ਹਾਊ ਯੂ ਨੋ, ਕਿ ਮੇਰੇ ਫਰੈਂਡ ਤੋਂ ਪਤਾ ਚੱਲਿਆ। ਇਸ ਤੋਂ ਬਾਅਦ ਜੋ ਲਾਸਟ ਕੁਐਸਚਨ ਹੈ ਵਾਈ ਡੂ ਯੂ ਲਾਈਕ ਹਿਮ ਔਰ ਹਰ, ਕਿ ਤੁਸੀਂ ਉਹਨੂੰ ਕਿਉਂ ਪਸੰਦ ਕਰਦੇ ਹੋ। ਫਰਸਟ ਤਾਂ ਇੱਕ ਉਹ ਬੈਸਟ ਕਮੇਡੀਅਨ ਆ ਜੋ ਕਿ ਐਂਟਰਟੇਨ ਕਰਦਾ ਆਡੀਅנס ਨੂੰ ਆਪਣੇ ਐਕਸਪ੍ਰੈਸ਼ਨਸ ਦੁਆਰਾ। ਸੈਕੰਡ ਕੀ ਬੋਲ ਸਕਦੇ ਹਾਂ ਕਿ ਮੈਂ ਉਸ ਤੋਂ ਇੰਸਪਾਇਰ ਹਾਂ, ਜੋ ਕਿ ਆਪਣੇ ਡ੍ਰੀਮਸ ਨੂੰ ਫੋਲੋ ਕਰਦਾ, ਆਪਣੇ ਪ੍ਰੋਫੈਸ਼ਨ ਨੂੰ ਛੱਡ ਕੇ, ਇੰਜੀਨੀਅਰਿੰਗ ਨੂੰ ਛੱਡ ਕੇ ਉਹ ਕਿਹਨੂੰ ਫੋਲੋ ਕਰਦਾ? ਆਪਣੇ ਡ੍ਰੀਮਸ ਨੂੰ, ਜਿਸ ਤੋਂ ਮੈਂ ਇੰਸਪਾਇਰ ਹੋਇਆ ਤੇ ਮੈਂ ਵੀ ਆਪਣੇ ਡ੍ਰੀਮਸ ਨੂੰ ਆਪਣੇ ਕਰੀਅਰ ਲਈ ਫੋਲੋ ਕਰਦਾ। ਇੰਨਾ ਐਲੈਬੋਰੇਟ ਹੋ ਗਿਆ। ਇਸ ਤੋਂ ਬਾਅਦ ਆਪਾਂ ਕੀ ਕਰਾਂਗੇ? ਤਿੰਨੋਂ ਪੁਆਇੰਟਸ ਬਣ ਗਏ ਆਪਣੇ, ਠੀਕ ਹੈ। ਫਸਟ ਤੇ ਮੈਂ ਕੀ ਦੱਸਿਆ ਕਿ ਪਹਿਲਾਂ ਆਪਾਂ ਨੂੰ ਬੈਕਗਰਾਊਂਡ ਸੈਂਟੈਂਸ ਜਾਂ ਜਰਨਲ ਲਾਈਨ ਰੈਡੀ ਕਰਨੀ ਹੈ। ਇਸ ਤੋਂ ਬਾਅਦ ਆਪਾਂ ਕੁਐਸਚਨਸ ਨੂੰ ਜੋ ਕਿਊਜ਼ ਹੈ ਉਹਨਾਂ ਨੂੰ ਫੋਲੋ ਕਰਨਾ। ਮੇਨ ਗੱਲ ਕੀ ਹੈ ਕਿ ਕੌਨਫੀਡੈਂਸ ਮਸਟ ਹੈ। I hope you find this video interesting. For more videos on speaking, make sure to drop a comment in the comment section and subscribe our channel. Thank you.